वाहिगुरु जी वाहिगुरु जी वाहिगुरु जी। वाहिगुरु जी श्री नानक अंगद गुरु अमरदास पगबंद रामदास अर्जन गुरु बार श्री हर गोबिंद हरि राय हर कृष्ण गौर बार तेग बहादुर चंद दसवें गोबिंद सिंह गौर नमो चरण अरबिंद जिस मह अमृत ज्ञान है माणक भगत बैराग श्री गुरु ग्रंथ साहिब उदद बंदों करे अनुराग एकंकारा सतगुरु तेह प्रसाद सच होए वाहे गुरु जी की फतेह बिघन विनाशन सोए एकंकारा सतगुरु तेह प्रसाद सच होए वाहे गुरु जी की फतेह बिघन विनाशन सोए। सतनाम श्री वाहिगुरु साहिब जी। चौपाई दिवस चढ़े बड़ फर्श करावा सुंदर आसन बहुर डसावा श्री गोविंद सिंह बैठे जाए सुध को सुन सुन नर समुदाए दिवस चढ़े बड़ फर्श करावा। गरीब नवाज सच्चे पातशाह दीन दुनिया दे मालक चबर छतर तखत दे मालक समर्थ गुरु प्रतख गुरु दीन दयाल कृपाल अंतरयामी पूर्ण पार ब्रह्म परमेश्वर वाहेगुरु अकाल पुरख जी दे सरगुण स्वरूप धन धन सतगुरु जी गरीब नवाज जी सच्चे पातशाह जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज। सतगुरु जी की पवित्र पावन हाजरी विच सुभाएमान सतगुरु जी की प्यारी साजी नवाजी संगत जी आप जी बड़े ही प्यार दे नाल सतगुरु जी के चरणों में बैठे हुए हो सतगुरु जी के सोहने दर्शन कर रहे हो जां दूरा दूर दूर अपने घरां विच बैठ के संगतां सतगुरु जी की कथा सरवण कर रही हन सारियां संगतां मनोबिरतियां नूं एकागर करके दोवें हाथ जोड़ के गुरु जी दे चरणों का ध्यान धरो दोवें हाथ जोड़ सिर नवा के गज के फतेह बुलाइए वाहिगुरु जी का खालसा वाहिगुरु जी की फतेह। धन धन श्री गुरु गोबिंद सिंह साहब जी महाराज सतगुरु जी की महान पवित्र कथा आप जी संगतां बड़े ही प्यार नाल हर रोज़ सरवण करते हो सिख संगतां आप जी ने धन महाराज श्री गुरु गोबिंद सिंह साहब जी दे विआह दा प्रसंग सरवण कीता जी उंज गुरमत विच आनंद कारज शब्द कहिंदे आ पर श्री गुरु ग्रंथ साहब जी दे विच आनंद कारज शब्द इकट्ठा नहीं आया किते भी जी आनंद शब्द वखरा आया कारज शब्द वखरा आया जी विआहो शब्द आया है विआहो होआ सोभ सेती पंच शब्द ही आया व्याहो होआ मेरे बाबुला गुरमुखे वर पाया व्याह शब्द आया है साढ़े पुरखियां ने इनू आनंद कारज का नाम दिता है। सतगुरु जी दे पवित्र व्याह की कथा आप जी ने सरवण की कल जिहड़ा आप जी ने प्रसंग सरवण किया धन धन श्री गुरु गोबिंद सिंह साहब जी महाराज श्री माता जी जगत माता जी माता जीतो जी का डोला लै के जां इउं कहीए भी डोली लै के वापस श्री आनंदपुर साहब पहुँचे हैं जी बड़िया खुशियां बड़ा चाओ श्री आनंदपुर साहब विच सत संगत जी कीता गया
धन माता जी माता गुजरी जी डोले नूं सब तो पहला उस जगह लैके गए हैं जिथे वड्डे सतगुरां दा अस्थान है गुरद्वारा सीस गंज साहिब उस स्थान ते लैके गए। श्री गुरु गोबिंद सिंह साहब जी भी संगतां दे समेत सच्चे पातशाह उत्थे पहुँचे। अरदासीए सिख ने नौ गुरुआं दा नाम लैके ध्यान धर के कहा बोलो जी वाहेगुरू वाहेगुरू। फिर उन्हें अरदास कीती लड्डूआं दा प्रसाद वरत्या कल भी बेनती कीती सी फिर टूक मात्र बेनती करके अगे प्रसंग आपां ने आरंभ करना। गुरमुखो विआह दी कथा विच भी गुरमत नूं मुख रखना है। बड़े बड़े गुरमतीए बंदे वेखे ने बड़ियां गुरमत दियां गल्लां करदे आ पर जदों उन्हां दे परिवार विच विआह हुंदा ना जी फिर पता लगता भी ये किन्ने कु गुरमत दे धारनी ने जी। असली कसवट्टी लाउणी होवे ते फिर पता लग जांदा भी जीवन विच किन्नी कु गुरमत आई है। मनमुखां वाले ही काम कर रहे ने विआह विच जां गुरमुखां वाले काम कर रहे है। दुनियावी लोकाचारी नूं मुख रखिया है जां सतगुरु जी दी बख्शी होई मर्यादा नूं मुख रखिया है। जेड़ा बंदा गुरु दी बख्शी होई मर्यादा नूं मुख रख के सारे कार्ज करदा है सतगुरु उहदी फिर लाज रखदे है उहदी इज्जत रखदे है। इहदे उत्ते कथावां तां बहुत हन पर आपां लड़ीवार कथा विच हुण चित जोड़ना है। धन महाराज सच्चे पातशाह जी दे गुरु तेग बहादुर साहब जी दे स्थान ते नमस्कार करके बाजां वाले सतगुरु माता जी तो जी नूं लै के घर पहुँचे। खुशियां मनाईयां गईयां सिख संगतां ने बहुत चाओ कीता। हुण अगों आपां कथा सरवण करिए दोवें हथ जोड़ के गज के सारी संगत आखो जी सतनाम श्री वाहे गुरु साहिब जी। हाँ जी सतनाम श्री वाहेगुरु साहिब जी। चौपाई दिवस चढ़े बड़ फर्श करावा। अगला दिन चढ़िया जी अगला दिन चढ़िया गरीब नवाज सच्चे पातशाह जी विआह के घर आए हैं इस करके बहुत फर्श कराया गया बड़ी विछाई की गई सोहना दीवान सजिया सुंदर आसन बहर डसावा। सोहनी विछाई करके उहदे विच सोहना आसन लाया गया जी सतगुरां दे सजण वास्ते। श्री गोविंद सिंह बैठे जाए। धन सच्चे पातशाह श्री गुरु गोविंद सिंह साहब जी महाराज सतगुरु जी उस आसन दे उत्ते सज गए। सुध को सुन सुन नर समुदाए। दुनिया नूं पता लगा संगतां नूं पता लगा भी सच्चे पातशाह दीवान विच सजे होए हन। ਇਹ ਗੱਲ ਸੁਣਦਿਆਂ ਸਾਰੀ ਸੰਗਤਾਂ ਦੀਵਾਨ ਵਿੱਚ ਆ ਕੇ ਸੱਜਣ ਲੱਗ ਪਈਆਂ। ਪ੍ਰਥਮ ਕਿਰਪਾਲ ਸੋ ਮਾਤੁਲ ਆਇਓ। ਸਭ ਤੋਂ ਪਹਿਲਾਂ ਸਤਿਗੁਰੂ ਜੀ ਦੇ ਮਾਮਾ ਜੀ ਆਏ ਜੀ ਮਾਮਾ ਕਿਰਪਾਲ ਚੰਦ ਜੀ ਉਹ ਦੀਵਾਨ ਵਿੱਚ ਆਏ ਹਨ। ਪੰਚੋਂ ਭਰਾਤ ਆਏ ਸੁੱਖ ਪਾਇਓ। ਫਿਰ ਸਤਿਗੁਰੂ ਜੀ ਦੇ ਪੰਜੇ ਭਰਾ ਉਹ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠ ਗਏ ਜੀ ਸੰਗਤ ਵਿੱਚ ਜੀ ਬੜਾ ਸੁੱਖ ਮਿਲ ਰਿਹਾ ਬੜਾ ਆਨੰਦ ਪ੍ਰਾਪਤ ਹੋ ਰਿਹਾ ਹੈ। ਬ੍ਰੰਦ ਮਸੰਦ ਕਰੈ ਸਭ ਬੰਧਨ। ਹਾਂ ਬਹੁਤ ਸਾਰੇ ਮਸੰਦ ਵੀ ਆ ਗਏ ਜੀ ਉਹ ਵੀ ਮੱਥੇ ਟੇਕਣ ਨਮਸਕਾਰਾਂ ਕਰਨ ਅਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠੀ ਜਾਣ ਜੀ। ਸੂਰਜ ਮੱਲ ਕੇ ਨੰਦ ਕੇ ਨੰਦਨ। ਬਾਬਾ ਸੂਰਜ ਮੱਲ ਜੀ ਦੇ ਪੋਤਰ ਕੱਲ੍ਹ ਸ਼ਾਇਦ ਮੇਰੇ ਕੋਲ ਪੁੱਤਰ ਬੋਲਿਆ ਗਿਆ ਸੀ ਕਥਾ ਵਿੱਚ ਵੀ ਬਾਬਾ ਸੂਰਜ ਮੱਲ ਜੀ ਦੇ ਪੁੱਤਰ ਨਹੀਂ ਬਾਬਾ ਸੂਰਜ ਮੱਲ ਜੀ ਦੇ ਪੋਤਰੇ ਜੀ ਉਹ ਵੀ ਆ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਗਏ। ਰਾਏ ਗੁਲਾਬ ਸ਼ਾਮ ਸਿੰਘ ਨਾਮੂ। ਬਾਬਾ ਰਾਏ ਗੁਲਾਬ ਗੁਲਾਬ ਰਾਏ ਜੀ ਅਤੇ ਸ਼ਾਮ ਦਾਸ ਜੀ ਉਹਨਾਂ ਦੋਵਾਂ ਦੇ ਨਾਮ ਨੇ ਉਹ ਵੀ ਆ ਕੇ ਬੈਠ ਗਏ ਜੀ। ਥਿਰੇ ਸਭਾ ਸਭ ਕੀਨ ਪਰ ਨਾਮੂ। ਸਾਰੇ ਸਭਾ ਵਿੱਚ ਬੈਠ ਗਏ
सतगुरां दे चरणां विच बैठ गए, सोहना चंदोआ साहब लगा, आसन लगा, महाराज गुरु गोबिंद सिंह जी चौंकड़ा मार के नेत्र बंद करके बैठे ने जी। कीर्तन होया सच्चे पातशाह जी की बाणी का, सारे महाराज जी नमस्कार कर रहे हैं, दर्शन कर रहे हैं, बहुत सुख मिल रहा है। सभा सुधर्मा के सम लागी, ब्रिंद देवता सब अनुरागी। कहिंदे जिवें इंद्र दी सभा लगती है ना, ते देवते आके सज जांदे है, देवते आके बैठ जांदे है। इंद्र मनिंद गोविंद सिंह गुरु, इसे तरह गोबिंद सिंह सतगुरु जी दी साध संगत जी ये सभा है। गुरसिख जेड़े है वो देवत्यां वर्गे ने, आखो वाहेगुरु वाहेगुरु। वेखो गुरु साहब ने तो देवते बनाया जी सानू, बलिहारी गुर अपने दिहाड़ी सदवार जिन मानस ते देवते की है करत ना लागी वार। जेड़ा बंदा बड़ा वधिया होवे, बड़ा नेक होवे, बड़ा चंगा होवे, जिदी नीति बड़ी नेक होवे, लोग कहिंदे ओह ते देवता ही हैगा जी। गुरु साहब ने भी देवते बनाया अपने सिखां नूं। कहिंदे गुरु गोबिंद सिंह सच्चे पातशाह ऐसे हन, गुरु के सिख देवतियां मांग आके बैठे हन। जिन दर्शन ते हर अगरुरू, धन गुरु गोबिंद सिंह साहब महाराज जी दे आके दर्शन कर रहे ने सिख, जिन्हां दे दर्शन करके बड़े बड़े वड्डे पाप दूर हो जांदे जी। बहुत वड्डे वड्डे पाप जिहड़े है वह दूर हो जांदे है, दर्शन परसे है गुरु का, जन्म मरण दुख जाए। हाँ जी, बेदी ब्रिंद सोत्रेहण आए, हाँ जी, श्री गुर अमर अंश समुदाय। बेदी परिवार धन गुरु नानक साहब जी का परिवार, मुखी सिख आए वह भी आके बैठ गए, धन गुरु अंगद देव साहब जी का परिवार तेण वह भी आके बैठ गए, श्री गुरु अमरदास साहब जी का परिवार भला खानदान उन्हां दे प्रेमी भी आके बैठ गए। चारू चौर ढुरत शब पावे, सतगुरु जी बैठे दर्शन दे रहे ने, बहुत आनंद वाला माहौल बनया, सोहना चौर साहब हो रहा जी महाराज जी दे सीस उत्ते जी। मनो मराल उडत नरियावे, मानो हंस उडारियां मार रहे, कदी इधर कदी उधर दी। हाँ जी, कलगी के मुक्ता गुश हेर, कलगी सतगुरु जी ने लाई है, जिनू मोती मोतियां दा गुच्छा लगा होया जी। हाँ जी, आवत डरत ना कर तो नेर, सो कहिंदे आ बहुता ही आनंद वाला माहौल, बहुता ही आनंद वाला माहौल संगत विच बनिया होया है। हाँ जी, कंचन दंड लिए नर खरे, सोने दियां चोबां लैके, वेखो उस समय भी सोने दियां चोबां सीगियां जी, असल विच उदों सोना वाधू हुंदा सीगा, आखो वाहिगुरु वाह, खुला डुला हुंदा सी, लुट कसुट नहीं सी हुंदी जी। सोने दियां चोबां लैके गुरु के सिख खलोते हन जी। सूरज मुखी हाथ मो धरे, सूरज मुखी पखा हाथ विच लै के सिख खलोते है सतगुरु जी नूं चलण वास्ते, आखो श्री वाहेगुरु। बड़ी महान सेवा, पखा चलण दी सेवा मन्नी गई जी। सतगुरु जी दी बाणी विच इस सेवा दा बार बार जिक्र आया जी, पखा फेरी पानी ढोवा, हर जनकै पीसण पीस कमावा। पखा पानी पखा पीस दास कै तब होहे निहाल, पखे दी सेवा करनी जी, संगतां नूं झलणा जी। सो पखा झलण दी सेवा भी गुरु के सिख कर रहे हन। करत वार्तालाप आनंदत, कीर्तन की संपूर्णता ही होई, बचन बलास शुरू होए जी,
ਬੜੇ ਆਨੰਦ ਵਾਲੇ ਬਚਨ ਬਲਾਸ ਹੋ ਰਹੇ ਹਨ। ਸੁਣ ਕਲਗੀ ਧਰ ਤੇ ਸਿੱਖ ਬੰਦਤ, ਹਾਂਜੀ, ਇਤਨੇ ਬਿਖੈ ਇਤਨੇ ਸਿੱਖੈ ਬਨਕ ਇੱਕ ਆਇਓ। ਗਰੀਬ ਨਵਾਜ ਸੱਚੇ ਪਾਤਸ਼ਾਹ ਬਚਨ ਕਰ ਰਹੇ ਆ, ਗੁਰੂ ਕੇ ਸਿੱਖ ਬਚਨ ਸੁਣ ਰਹੇ ਨੇ। ਬੜਾ ਆਨੰਦ ਵਾਲਾ ਮਾਹੌਲ, ਸ਼ਾਂਤੀ ਵਾਲਾ ਮਾਹੌਲ ਬਣਿਆ। ਸਿੱਖ ਨਮਸਕਾਰਾਂ ਕਰ ਰਹੇ ਬਚਨ ਸੁਣ ਸੁਣ ਕੇ ਜੀ। ਮਹਾਰਾਜ ਵੱਡੇ ਸਤਿਗੁਰਾਂ ਦੇ ਬਚਨ ਕਰ ਰਹੇ ਆ। ਇੰਨੇ ਚਿਰ ਨੂੰ ਇੱਕ ਸਿੱਖ ਆਇਆ ਸਾਧ ਸੰਗਤ ਜੀ, ਹਾਂਜੀ, ਮਹਤ ਪੁਕਾਰਤ ਸਭ ਨੂੰ ਸੁਣਾਇਓ। ਕਹਿੰਦੇ ਉਹ ਬਾਣੀਆਂ ਬਾਣੀਆਂ ਜੀ, ਵਪਾਰੀ ਹੈ ਅਤੇ ਪੁਕਾਰੂ ਹੋ ਕੇ ਆਇਆ, ਪੁਕਾਰੂ ਹੋ ਕੇ ਜੀ, ਹਾਂਜੀ। ਭੋਰ ਹੋਤ ਥਾਤੀ ਇੱਕ ਮੋਰੀ, ਪਰਿਓ ਚੋਰ ਅਚਾਨਕ ਚੋਰੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਉੱਚੀ ਉੱਚੀ ਕਹਿੰਦਾ, ਸੱਚੇ ਪਾਤਸ਼ਾਹ ਅੱਜ ਸਵੇਰ ਹੁੰਦਿਆਂ ਹੀ ਮੇਰੇ ਧਨ ਦੀ ਥੈਲੀ ਨੂੰ ਚੋਰ ਚੋਰੀ ਕਰਕੇ ਲੈ ਗਿਆ। ਆਖੋ ਵਾਹਿਗੁਰੂ ਵਾਹਿਗੁਰੂ। ਇਹ ਸੰਗਤ ਜੀ ਉਦੋਂ ਵੀ ਹੁੰਦੇ ਸੀਗੇ ਚੋਰ ਜੀ, ਚੋਰ ਉਦੋਂ ਵੀ ਹੁੰਦੇ ਸੀਗੇ। ਅਸੀਂ ਥੋੜ੍ਹੇ ਦਿਨ ਪਹਿਲਾਂ ਕਿਸੇ ਅਸਥਾਨ 'ਤੇ ਗਏ, ਉੱਥੇ ਬੈਠੇ ਸਾਂ ਅਤੇ ਸਿੰਘ ਇਹੋ ਹੀ ਚਰਚਾ ਕਰਨ ਦੇ ਸੀ ਵੀ ਚੋਰ ਬੜੇ ਆ ਗਏ ਆ, ਜੇਬ ਕੱਟ ਲੈਂਦੇ, ਕੀ ਕਰਨਾ ਚਾਹੀਦਾ ਜੀ। ਇਹ ਉਦੋਂ ਵੀ ਫੌਜਾਂ ਹੁੰਦੀਆਂ ਸੀਗੀਆਂ। ਸੱਚੇ ਪਾਤਸ਼ਾਹ ਗਰੀਬ ਨਵਾਜ, ਮਹਾਰਾਜ ਅੱਜ ਸਵੇਰੇ ਚੋਰ ਨੇ ਮੇਰੀ ਮਾਇਆ ਵਾਲੀ ਥੈਲੀ ਚੁੱਕ ਲਈ ਗਏ। ਮੂਲ ਪੰਜ ਸੌ ਘਰ ਤੇ ਆਨੇ, ਮੈਂ ਆਪਣੇ ਘਰੋਂ 500 ਰੁਪਈਆ ਮੂਲ ਲੈ ਕੇ ਆਇਆ ਸਾਂ। ਇਹਾਂ ਲਾਭ ਮੁਝ ਭਇਓ ਮਹਾਨੇ, ਇੱਥੇ ਆ ਕੇ ਵਪਾਰ ਕੀਤਾ ਤੇ ਮੈਨੂੰ ਲਾਭ ਹੋਇਆ ਸੱਚੇ ਪਾਤਸ਼ਾਹ। ਹੁਤੀ ਸਾਤ ਸੈ ਕੀ ਸਭ ਥੈਲੀ, 200 ਰੁਪਈਆ ਫਾਇਦਾ ਹੋਇਆ ਤੇ 700 ਰੁਪਈਏ ਦੀ ਥੈਲੀ ਮਹਾਰਾਜ ਮੇਰੀ ਅੱਜ ਚੋਰੀ ਹੋ ਗਈ ਹੈ। ਉਸ ਜ਼ਮਾਨੇ 'ਚ 700 ਰੁਪਈਆ ਚੋਰੀ ਕਰਨਾ ਬੜੀ ਵੱਡੀ ਗੱਲ ਮੰਨੀ ਜਾਂਦੀ ਸੀ। ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ 700 ਰੁਪਈਆ ਮੇਰਾ ਉਸ ਥੈਲੀ ਵਿੱਚ ਹੈਗਾ। ਤਸਕਰ ਲੈ ਗਮਨਿਓ ਕਿਤ ਗੈਲੀ, ਪਤਾ ਨਹੀਂ ਲੱਗਣ ਦਿੱਤਾ ਚੋਰ ਕਿਹੜੇ ਵੇਲੇ ਲੈ ਗਿਆ ਜੀ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਇਹ ਬੜੇ ਟ੍ਰੇਨਡ ਹੁੰਦੇ ਆ ਚੋਰ ਦੀ, ਜਿਹੜੇ ਚੋਰ ਹੁੰਦੇ ਆ ਨਾ ਜੀ। ਉਦਣ ਗੱਲ ਚੱਲ ਰਹੀ ਸੀ ਵੀ ਸਭ ਤੋਂ ਸਿਆਣਾ ਕੌਣ ਹੈ। ਅਸੀਂ ਬੈਠੇ ਸਾਂ ਕਿਤੇ, ਕਹਿੰਦੇ ਸਭ ਤੋਂ ਸਿਆਣਾ ਕੌਣ ਹੈ? ਕਹਿੰਦੇ ਜੀ ਚੋਰ। ਵੀ ਤੁਹਾਡੀ ਜੇਬ 'ਚੋਂ ਪੈਸੇ ਕੱਢ ਕੇ ਲੈ ਕੇ ਜਾਣੇ ਤਾਂ ਤੁਹਾਨੂੰ ਪਤਾ ਨਾ ਲੱਗੇ ਚੋਰਾਂ ਦਾ ਕੰਮ ਹੈ, ਔਰ ਬੜੇ ਸਿਆਣੇ ਹੁੰਦੇ ਆ ਉਹ। ਕਹਿੰਦਾ ਮਹਾਰਾਜ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਚੋਰੀ ਕਰਕੇ ਲੈ ਗਿਆ। ਸ੍ਰੀ ਕਲਗੀਧਰ ਗੁਰੂ ਦੁਹਾਈ, ਹੇ ਸੱਚੇ ਪਾਤਸ਼ਾਹ ਦੁਹਾਈ ਆ, ਦੁਹਾਈ ਪਾਉਣੀ ਇਹ ਬੜਾ ਵੱਡਾ ਕੰਮ ਸਮਝਿਆ ਜਾਂਦਾ ਸੀਗਾ ਜੀ। ਮਹਾਰਾਜ ਦੁਹਾਈ ਆ, ਦੁਹਾਈ। ਬਨੋ ਫਕੀਰ ਜੇ ਨਾ ਅਬ ਪਾਈ, ਜੇ ਮੈਨੂੰ ਮਾਇਆ ਨਾ ਮਿਲੀ ਤੇ ਮੈਂ ਤੇ ਮੰਗਤਾ ਬਣ ਜਾਂਗਾ। ਹਾਂਜੀ। ਪੂੰਜੀ ਸਰਬ ਹੁਤੀ ਇਹ ਮੋਇਰੀ, ਕਿਉਂ ਮੇਰੀ ਤੇ ਸਾਰੀ ਪੂੰਜੀ ਇਹ ਸੀਗੀ ਜਿਹੜੀ ਚੋਰ ਚੋਰੀ ਕਰਕੇ ਲੈ ਗਿਆ। ਗੁਜ਼ਰ ਕੁਟੰਬ ਗੁਜ਼ਾਰਤ ਥੋਰੀ, ਤੇ ਮੇਰਾ ਪਰਿਵਾਰ ਮਸਾਂ ਹੀ ਗੁਜ਼ਾਰਾਂ ਅੱਗੇ ਕਰਦਾ ਸੀਗਾ। ਹਾਂਜੀ। ਨਹੀਂ ਅਲੰਬ ਅਪਰਮਮ ਕੋਈ, ਜਿਸ ਕੇ ਨਿਕਟ ਜੀਵ ਕਾ ਹੋਈ, ਹੋਰ ਕੋਈ ਸਾਧਨ ਨਹੀਂ ਹੈ ਮੇਰੇ ਕੋਲ, ਜ਼ਮੀਨ ਜਾਇਦਾਦ ਨਹੀਂ ਹੈ ਸਤਿਗੁਰੂ ਜੀ, ਜਿਹਦੇ ਨਾਲ ਮੇਰਾ ਗੁਜ਼ਾਰਾ ਹੋਵੇ। ਉਹੋ ਹੀ ਮੇਰੀ ਜਮਾਂ ਪੂੰਜੀ ਸੀਗੀ ਜੀ। ਹਾਂਜੀ। ਸੁਨਤ ਹੁਕਮਨਾਮਾ ਗੁਰ ਕੇਰਾ, ਹਾਂਜੀ, ਚੱਲ ਆਏ ਸਭ ਕਰੀ ਨਾ ਦੇਰਾ। ਤੇ ਮਹਾਰਾਜ ਮੈਂ ਤੇ ਤੁਹਾਡਾ ਹੁਕਮਨਾਮਾ ਸੁਣ ਕੇ ਆਇਆ ਸਾਂ ਵੀ ਵਿਆਹ ਦਾ ਸਮਾਂ ਤੇ ਆਓ ਵਪਾਰ ਕਰੋ। ਸਤਿਗੁਰੂ ਜੀ ਆਪ ਜੀ ਦਾ ਹੁਕਮਨਾਮਾ ਸੁਣ ਕੇ ਮੈਂ ਉਸੇ ਵੇਲੇ ਹੀ ਤੁਰ ਪਿਆ ਸਾਂ।
ਲੈਨ ਲਾਭ ਤੋ ਰਹਿਓ ਕਿਥਾਈ। ਪਰ ਇੱਥੇ ਆ ਕੇ ਲਾਭ ਖੱਟਣਾ ਤੇ ਇੱਕ ਪਾਸੇ ਰਿਹਾ, ਅਗਲੀ ਪੂੰਜੀ ਆਨ ਗਵਾਈ। ਮੈਂ ਤਾਂ ਪਹਿਲੀ ਪੂੰਜੀ ਵੀ ਗਵਾ ਬੈਠਾ ਜੀ, ਜੋ ਮੈਂ ਜੋੜਿਆ ਸੀ ਇਕੱਠਾ ਕੀਤਾ ਸੀ ਮੇਰਾ ਤੇ ਉਹ ਵੀ ਗਵਾਚ ਗਿਆ ਸਾਰਾ ਕੁਛ। ਸ਼੍ਰੀ ਸਤਿਗੁਰ ਤੁਮਰੇ ਪੁਰ ਮਾਹੀ। ਹੇ ਸੱਚੇ ਪਾਤਸ਼ਾਹ, ਇਹ ਤੁਹਾਡੇ ਨਗਰ ਵਿੱਚ ਹੋਇਆ ਆ ਕੇ ਸਾਰਾ ਕੁਛ। ਹੋਤ ਭਇਓ ਨੁਕਸਾਨ ਮਹਾਹੀ। ਮਹਾਰਾਜ ਦੁਹਾਈ ਹੈ, ਤੁਹਾਡੇ ਨਗਰ ਵਿੱਚ ਆ ਕੇ ਮੇਰਾ ਨੁਕਸਾਨ ਹੋ ਗਿਆ, ਮੇਰਾ ਨੁਕਸਾਨ ਹੋ ਗਿਆ। ਹਾਂਜੀ, ਤੁਮ ਬਿਨ ਕਿਸ ਢੱਗ ਕਿਸ ਢਿੱਗ ਕਰੈ ਪੁਕਾਰਾ। ਹੁਣ ਦੱਸੋ ਵੀ ਤੁਹਾਡੇ ਤੋਂ ਬਗੈਰ ਮਹਾਰਾਜ ਮੈਂ ਪੁਕਾਰ ਹੋਰ ਕਰਾਂ ਵੀ ਕਿਹਦੇ ਅੱਗੇ। ਹਤਿਓ ਗਇਓ ਮੈਂ ਧਨ ਖੁਐ ਸਾਰਾ। ਸੱਚੇ ਪਾਤਸ਼ਾਹ, ਸਮਝੋ ਮੇਰੀ ਤੇ ਮੌਤ ਹੀ ਹੋ ਗਈ ਹੈ, ਕਿਉਂਕਿ ਧਨ ਹੀ ਸਾਰਾ ਚਲੇ ਗਿਆ, ਮਾਇਆ ਹੀ ਚਲੇ ਗਈ। ਵੇਖੋ ਜਿਹੜਾ ਗਰੀਬ ਆਦਮੀ ਹੈ ਦਿਹਾੜੀ ਦੱਫੇ ਵਾਲਾ, ਉਹਦੇ ਲਈ ਤੇ ਸਾਰਾ ਕੁਝ ਉਹ ਹੀ ਹੈ ਨਾ ਜੀ। ਹਾਂਜੀ, ਰਾਵਰ ਹੋ ਸਮਰੱਥ ਸਭ ਭਾਂਤੀ। ਤੇ ਸਤਿਗੁਰੂ ਜੀ ਮਹਾਰਾਜ ਆਪ ਜੀ ਸਮਰੱਥ ਹੋ, ਹਰ ਤਰ੍ਹਾਂ ਨਾਲ ਆਪ ਜੀ ਸਮਰੱਥ ਹੋ। ਨਹਿ ਜੀਵਨ ਮਮ ਕਿਮ ਬਿਨ ਥਾਤੀ। ਦੱਸੋ ਹੁਣ ਮੈਂ ਕੀ ਕਰਾਂਗਾ ਮਹਾਰਾਜ, ਮੈਂ ਤੇ ਜਮਾਂ ਪੂੰਜੀ ਵੀ ਗਵਾ ਬੈਠਾ, ਨਾ ਕੋਈ ਜ਼ਮੀਨ ਨਾ ਕੋਈ ਜਾਇਦਾਦ, ਮੇਰਾ ਤਾਂ ਹੁਣ ਜੀਵਨ ਹੀ ਨਹੀਂ ਹੈਗਾ। ਇੱਕ ਹਿਸਾਬ ਨਾਲ ਹੁੰਦਾ ਜੀ ਇੱਦਾਂ, ਜਿਹੜਾ ਗਰੀਬ ਆਦਮੀ ਹੋਵੇ ਜਦੋਂ ਘਾਟਾ ਹੋ ਜੇ ਨੁਕਸਾਨ ਹੋ ਜੇ ਸੁੱਝਦਾ ਹੀ ਕੁਛ ਨਹੀਂ ਉਹਨੂੰ ਜੀ। ਸਭ ਸੁਖਦਾਤਾ ਤੁਮਕੋ ਜਾਨਾ। ਮਹਾਰਾਜ ਸਤਿਗੁਰੂ ਜੀ, ਮਹਾਰਾਜ ਮੇਰੇ ਤੇ ਸੁੱਖਾਂ ਦੇ ਦਾਤੇ ਤੁਸੀਂ ਹੋ ਮਹਾਰਾਜ, ਮੈਂ ਤਾਂ ਤੁਹਾਨੂੰ ਹੀ ਸਭ ਕੁਝ ਮੰਨਦਾ ਹਾਂ ਨਾ। ਬਿਨ ਬਿਲੰਬ ਹਮ ਆਵਨ ਠਾਨਾ। ਇਸ ਕਰਕੇ ਜਦੋਂ ਮੈਨੂੰ ਪਤਾ ਲੱਗਾ ਵੀ ਮੇਰੀ ਮਾਇਆ ਚੋਰੀ ਹੋ ਗਈ ਮਹਾਰਾਜ, ਮੈਂ ਬਿਨਾਂ ਕਿਸੇ ਦੇਰੀ ਤੋਂ ਤੁਹਾਡੇ ਚਰਨਾਂ ਵਿੱਚ ਆ ਗਿਆ। ਸਗਰੇ ਘਰ ਗਮਨੇ ਹਰ ਖਾਏ। ਲੋਕ ਤਾਂ ਖੁਸ਼ ਹੋ ਕੇ ਘਰ ਜਾ ਰਹੇ ਹੈ, ਲਾਭ ਖੱਟ ਕੇ ਆਪਣੇ ਘਰ ਜਾ ਰਹੇ ਹੈ। ਮੈਂ ਸੰਕਟ ਜੁੱਤ ਜਾਉ ਕਿਥਾਏ। ਤੇ ਮੈਂ ਸੰਕਟ ਵਿੱਚ ਪੈ ਗਿਆ, ਲੁੱਟਿਆ ਗਿਆ, ਦੱਸੋ ਮੈਂ ਕਿੱਥੇ ਜਾਵਾਂ ਮਹਾਰਾਜ। ਹਾਂਜੀ, ਮਰੋ ਪ੍ਰਭੂ ਜੀ ਤੁਮਰੇ ਪੌਰ। ਉਹ ਬਹੁਤਾ ਹੀ ਵਿਚਾਰਾ ਲੋੜਵੰਦ ਜਾਪਦਾ ਆਖੋ ਵਾਹਿਗੁਰੂ ਵਾਹਿਗੁਰੂ, ਵੀ ਇੱਕ ਵਾਰੀ ਕਹਿ ਤਾਂ ਠੀਕ ਹੈ, ਗੱਲ ਹੀ ਨਹੀਂ ਛੱਡਦਾ ਜੀ ਮਹਾਰਾਜ, ਮੈਂ ਤਾਂ ਇੱਥੇ ਹੀ ਮਰ ਜਾਣਾ ਕਹਿਣ ਲੱਗਾ, ਆਤਮ ਹੱਤਿਆ ਕਰ ਲੈਣੀ ਮਹਾਰਾਜ, ਮੈਂ ਤਾਂ ਇੱਥੇ ਹੀ ਮਰ ਜਾਣਾ ਸੱਚੇ ਪਾਤਸ਼ਾਹ। ਧਨ ਬਹੀਨ ਮੁਝ ਅਪੁਰ ਨਾ ਠੌਰ। ਹੈ ਵੇਖੋ, ਕਹਿੰਦਾ ਪੈਸਿਆਂ ਤੋਂ ਬਗੈਰ ਹੋਰ ਹੈ ਹੀ ਕੋਈ ਨਹੀਂ ਕਹਿੰਦਾ। ਹਾਂਜੀ, ਸ਼੍ਰੀ ਕਲਗੀਧਰ ਕਿਰਪਾ ਵਿਸ਼ੇਖਾ, ਦੁੱਖ ਤੇ ਬਣੀਆਂ ਵਿਆਕੁਲ ਦੇਖਾ। ਅਸਲ 'ਚ ਬਾਣੀਆਂ ਸੀ ਨਾ ਬਾਣੀਆਂ, ਆਖੋ ਵਾਹਿਗੁਰੂ ਵਾਹਿਗੁਰੂ। 700 ਰੁਪਈਆ ਤੇ ਬੜੀ ਵੱਡੀ ਗੱਲ ਹੈ, 54 ਦਾ ਹਿਸਾਬ ਨਾ ਰਲੇ ਤੇ ਬਾਣੀਆਂ ਰਾਤ ਨਹੀਂ ਸੌਂਦਾ, ਤੇ 700 ਰੁਪਈਆ ਤੇ ਉਹਦੇ ਤੇ ਹਾਰਟ ਅਟੈਕ ਵਾਲੀ ਗੱਲ ਸੀਗੀ ਜੀ, ਉਹ ਤੇ ਬਹੁਤਾ ਹੀ ਦੁਖੀ ਹੈ, ਬੜਾ ਪਰੇਸ਼ਾਨ ਹੈ। ਸਤਿਗੁਰੂ ਜੀ ਨੇ ਜਾਣਿਆ ਵੀ ਗੱਲ ਇਹਨੇ ਦਿਲ ਤੇ ਲਾ ਲਈ ਹੈ। ਹਾਂਜੀ, ਹਮਰੇ ਹਿੱਤ ਇਹ ਸਭ ਚੱਲ ਆਏ। ਆਏ ਵੀ ਸਾਡੇ ਹੁਕਮਨਾਮੇ ਦੇ ਨਾਲ ਹੈ, ਸਾਡੇ ਵਾਸਤੇ ਆਏ ਨੇ ਇੱਥੇ। ਨਿਜ ਨਿਜ ਧਨ ਲੈ ਕਰ ਸਮੁਦਾਏ। ਚਲੋ ਮਾਇਆ ਲੈ ਕੇ ਆਏ ਸੀ ਵੀ ਵਪਾਰ ਕਰੀਏ ਇੱਥੇ ਆ ਕੇ। ਜੁਗ ਲੋਕਨ ਕੇ ਸੁਖ ਕੋ ਚਾਹਤ, ਹਮਰੇ ਦਰਸ਼ਨ ਹੇਤ ਉਮਾਹਤ। ਦੋਵਾਂ ਲੋਕਾਂ ਦਾ ਸੁੱਖ ਚਾਹੁੰਦੇ ਆ, ਨਾਲੇ ਗੁਰੂ ਘਰ ਵਿੱਚ ਦਰਸ਼ਨ ਕਰਨ ਵਾਸਤੇ ਆਏ ਹੈ। ਬਿਘਨ ਪਰ ਹੈ ਜੇ ਸੰਕਟ ਲਹੈ, ਤਉ ਆਵਨ ਨਿਸ਼ਫਲ ਹੀ ਕਹੈ। ਆਖੋ ਸ੍ਰੀ ਵਾਹਿਗੁਰੂ, ਗੱਜ ਕੇ ਵਾਹਿਗੁਰੂ। ਵੇਖੋ ਸਤਿਗੁਰੂ ਜੀ ਕਿੰਨੇ ਦਿਆਲੂ ਨੇ ਜੀ। ਮਹਾਰਾਜ ਕਹਿਣ ਲੱਗੇ ਜੇ ਇੱਥੇ ਆ ਕੇ ਵੀ ਇਹਨੂੰ ਵਿਘਨ ਪਵੇ, ਮੁਸ਼ਕਲ 'ਚ ਪੈ ਜਾਵੇ,
संकट होवे इत्थे आउण दा तां फायदा कोई ना होया इन्हां दा। फिर पढ़ियो, बिघन परहे जे संकट लहै तौ आवन निष्फल ही कहै। बिघन पै गया, मुश्किल पै गई, संकट पै गया, इन्हां ने कहना साडे आउण दा की फायदा होया इत्थे। हाँ जी, इत्यादिक सतगुरु विचारा। गुरु साहब ने विचार कीती भी संगत विच आउण नाल तां भला हुंदा, संगत विच आउण नाल भला हुंदा। आपां आए आ सात संगत जी, इत्थे इत्थे जरूर भला ही होएगा, इत्थे बुरा नहीं हो सकता जी। ਸ਼ਰਧਾ ਦੀ ਕਮੀ ਹੋ ਸਕਦੀ ਹੈ, ਭਰੋਸੇ ਦੀ ਕਮੀ ਹੋ ਸਕਦੀ ਹੈ, ਪਰ ਸਤਿਗੁਰੂ ਜੀ ਦੇ ਵਿੱਚ ਤਾਂ ਕਮੀ ਨਹੀਂ ਨਾ ਹੈਗੀ। ਮਹਾਰਾਜ ਕਹਿਣ ਲੱਗੇ, ਇਹਨਾਂ ਕਹਿਣਾ ਵੀ ਸੰਗਤ ਵਿੱਚ ਗਏ ਸਾਂ, ਫਾਇਦਾ ਕੀ ਹੋਇਆ ਸਾਨੂੰ। ਇਤਿਆਦਿਕ ਸਤਿਗੁਰੂ ਵਿਚਾਰਾ। ਇਸ ਤਰੀਕੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਮਨ ਵਿੱਚ ਵਿਚਾਰ ਕੀਤੀ ਹੈ। ਸੁਨਤ ਸਭਨ ਕੇ ਊਚ ਉਚਾਰਾ। ਉੱਚੀ ਮਹਾਰਾਜ ਨੇ ਬਚਨ ਕੀਤਾ, ਆਖੋ ਵਾਹਿਗੁਰੂ। ਸਾਰੇ ਸੁਣ ਰਹੇ ਸੀ, ਸੱਚੇ ਪਾਤਸ਼ਾਹ ਨੇ ਉੱਚੀ ਬਚਨ ਕੀਤਾ। ਮਤ ਰੁਦਨ ਹੋਰੇ ਬਨਕ ਸਿਆਣੇ। ਮਹਾਰਾਜ ਕਹਿਣ ਲੱਗੇ, ਬਾਣੀਏ ਰੋ ਨਾ ਕਹਿਣ ਲੱਗੇ। ਤੋਰ ਦਰਬ ਕੋ ਦੇਹੇ ਨਾ ਜਾਣੇ। ਤੇਰੀ ਮਾਇਆ ਜਾਏਗੀ ਨਹੀਂ ਕਿਤੇ ਕਹਿਣ ਲੱਗੇ, ਤੇਰੀ ਮਾਇਆ ਨੂੰ ਜਾਣ ਨਹੀਂ ਦੇਵਾਂਗੇ। ਸਿੱਖ ਸੰਗਤ ਢਿੱਗ ਜੇ ਦੁੱਖ ਪਾਵੇ ਤਉ ਪਰਲੋਕ ਮੈਂ ਕਿਮਹੋਂ ਬਚਾਵੇ। ਆਖੋ ਸ੍ਰੀ ਵਾਹਿਗੁਰੂ, ਗੱਜ ਕੇ ਆਖੋ ਨਾ ਵਾਹਿਗੁਰੂ। ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਸੰਗਤ ਵਿੱਚ ਆ ਕੇ ਦੁਖੀ ਹੋਣਾ ਅਤੇ ਪਰਲੋਕ 'ਚ ਕਿਵੇਂ ਭਲਾ ਹੋਏਗਾ। ਇੱਥੇ ਆ ਕੇ ਦੁੱਖ ਲੱਗਦੇ, ਇੱਥੇ ਤਾਂ ਸੁੱਖਾਂ ਦਾ ਸਮੁੰਦਰ ਹੈ। ਸਤਿਗੁਰ ਸੁੱਖ ਸਾਗਰ ਜਗ ਅੰਤਰ, ਪਾਣੀ ਦੇ ਸਮੁੰਦਰ ਹੈਗਾ ਜੀ। ਪਾਣੀ ਦੇ ਸਮੁੰਦਰ ਸੱਤ ਮੰਨੇ ਜਾਂਦੇ ਹੈ, ਬਾਣੀ 'ਚ ਜ਼ਿਕਰ ਆਉਂਦਾ ਨਾ ਸੱਤ ਸਮੁੰਦਰਾਂ ਦਾ। ਨਾਤ ਫਿਰਿਓ ਲੀਏ ਸੱਤ ਸਮੁੰਦਰਾਂ ਸੱਤ ਸਮੁੰਦਰਾਂ ਦਾ ਜ਼ਿਕਰ ਆਉਂਦਾ ਹੈ, ਬਾਣੀ 'ਚ ਵੀ ਜ਼ਿਕਰ ਆਉਂਦਾ ਹੈ। ਪਾਣੀ ਦੇ ਸੱਤ ਸਮੁੰਦਰ ਨੇ, ਪਰ ਸੁੱਖ ਦਾ ਸਮੁੰਦਰ ਸਤਿਗੁਰੂ ਜੀ ਹਨ ਲਈ, ਜਿੱਥੇ ਸੁੱਖ ਹੀ ਸੁੱਖ ਨੇ ਜੀ। ਫਿਰ ਪੰਗਤੀ ਸਰਵਣ ਕਰ ਲਓ। ਸਤਿਗੁਰ ਸੁੱਖ ਸਾਗਰ ਜਗ ਅੰਤਰ, ਹੋਰ ਥੈ ਸੁੱਖ ਨਾ ਭਾਲ। ਧੰਨ ਗਰੀਬ ਨਿਵਾਜ, ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖ ਸੰਗਤ ਢਿੱਗ ਜੇ ਦੁੱਖ ਪਾਵੇ, ਜੇ ਸੰਗਤ ਵਿੱਚ ਆ ਕੇ ਦੁੱਖ ਪਾਉਣਾ ਅਤੇ ਪਰਲੋਕ 'ਚ ਜਾ ਕੇ ਫਿਰ ਬੰਦੇ ਦਾ ਕੀ ਹਾਲ ਬਣੇਗਾ ਜੀ। ਦੇਣ ਆਨੰਦ ਕੇ ਹੇਤ ਹਕਾਰੇ, ਵੀ ਅਸੀਂ ਤਾਂ ਇਹਨਾਂ ਨੂੰ ਆਨੰਦ ਦੇਣ ਵਾਸਤੇ ਸੱਦਿਆ। ਹਾਂਜੀ, ਜੇ ਘਰ ਪਹੁੰਚੋ ਹੋਤ ਦੁਖਾਰੇ, ਪਰ ਜੇ ਇਹ ਘਰ ਦੁਖੀ ਹੋ ਕੇ ਪਹੁੰਚਣਾ ਇਹਨਾਂ ਨੇ, ਹਾਂਜੀ, ਤਾਂ ਗੁਰਦਰਸ਼ਨ ਫਲ ਕਿਆ ਭਇਓ। ਫਿਰ ਸਤਿਗੁਰਾਂ ਦੇ ਦਰਸ਼ਨਾਂ ਦਾ ਫਲ ਕੀ ਹੋਇਆ? ਆਖੋ ਵਾਹਿਗੁਰੂ। ਵੇਖੋ, ਆਪਾਂ ਆਏ ਹਾਂ ਨਾ ਸੰਗਤ ਜੀ, ਆਪਣੇ ਘਰਾਂ ਤੋਂ ਚੱਲ ਕੇ ਆਏ ਹਾਂ, ਸਾਰਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਵੀ ਜੋੜੇ ਅਤੇ ਦਰਸ਼ਨ ਵੀ ਕੀਤੇ ਹੈ। ਇਹਦਾ ਫਲ ਮਿਲਦਾ ਜੀ, ਇਹ ਐਵੇਂ ਕੰਮ ਨਹੀਂ ਹੈਗਾ। ਮਹਾਰਾਜ ਕਹਿਣ ਲੱਗੇ, ਫਿਰ ਦਰਸ਼ਨਾਂ ਦਾ ਫਲ ਕੀ ਮਿਲਿਆ ਇਹਨਾਂ ਨੂੰ? ਜੇ ਨਾ ਹਰਖ ਕਰ ਨਿੱਜ ਘਰ ਗਏਓ। ਜੇ ਇਹ ਖੁਸ਼ ਹੋ ਕੇ ਘਰ ਹੀ ਨਾ ਗਏ। ਹਾਂਜੀ, ਇੱਕ ਦਿਸ਼ ਖਰੇ ਸਿਪਾਹੀ ਹੇਰੇ, ਸਭ ਕੇ ਸੁਨਤ ਕਹਿਓ ਤੇ ਸਵੇਰੇ। ਲਓ ਜੀ, ਹੁਣ ਮਹਾਰਾਜ ਕਲਾ ਵਰਤਾਉਣ ਲੱਗੇ ਜੀ। ਆਖੋ ਸ੍ਰੀ ਵਾਹਿਗੁਰੂ। ਸਾਰੇ ਸੁਣ ਰਹੇ ਨੇ,
उच्ची बचन किया महाराज ने गुरु के सिख सिपाहियों के रूप में एक पासे खलोते सीगे। हाँ अमुक सदन है तस्कर केरा महाराज कहिंदे जाओ भाई फलाने इलाके विच जाओ आनंदपुर साहब विच ते फलाना घर जेड़ा ना वो चोर दा हैगा कहन लगे। वेखो महाराज नूं सारा ही पता सतसंगत जी एवें ही बंदा सोचता कुछ पता नहीं लगता पता तो सारा ही लगता जी। महाराज कहन लगे फलाना घर जेड़ा वो चोर दा हैगा थाती धरी जाए लिहोहेरा ते उहदे घर विच थैली पई हैगी माया दी जिहड़ी इहदी थैली है ना उहदे घर पई है दखन दिश दीवार मैं ताकी इहदे घर चोर दे घर जाओ दखण वाले पासे एक ताकी पई है औचक जाए निकास हो वाकी एक दम जाओ ते जाके उस ताकी विच वेख्यो माया पई होएगी। कहन लगे गुरु साहब जी घट घट के अंतर की जानत हर अंतर जामी सब बिद जाना। हाँ जी देहो मुश्कें गहतर जो ताही हाँ। लेकर चल आवो हम पाही देहो मुश्कें गह तर जो ताही चोर दियां मुश्कां फड़ लैणियां। कहन लगे इत्थे लै के आउणा कहन लगे नाले माया लै आउणी है सुन सब आयस गमने ताए और सतगुरु जी दे सिख उसे वेले गए जी। हाँ दस कटलैत पहुंचे जाए दस कु सिपाही उस चोर दे घर पहुंच गए जी औचक सदन प्रवेशन कीना एक दम जाके उहदे घर विच प्रवेश हो गए जी। दक्षण दिशा द्वार द्रिग कीना ते दक्षण दिशा वाले पासे देखिया पेख ताकी को खोल के वारा उत्थे वाकई ताकी पई सी ते जदों उहदे कवाड़ खोले ना जी ताकी दे धरियो दरब तत्काल निकारा उत्थे माया दी थैली पई सीगी जी पहलां ते उह चुकी जी। वेखो गुज्जा कुछ भी नहीं हैगा जी महाराज तो गुज्जा कुछ भी नहीं हैगा। हाँ ये गल बड़ी वड्डी है भी साडे सतगुरु जी पर्दा कजदे है जदों कोई दुखी होवे फिर पर्दा तां चुकदे है उंज नहीं चुकदे जी। महाराज ने चोर नूं कुछ नहीं सी कहना जी पर गलत कीता जी उहने कोई करम सीगा वह भी सामने आना सीगा। गुरु साहब महाराज सारा कुछ जानते हैं किड्डी वड्डी गल है सब कुछ जान के भी साढ़े पर्दे कजदे है जी साढ़े पर्दे कजदे है। आखो सारे धन सतगुरु जी धन गुरु गोबिंद सिंह साहब जी महाराज धन श्री गुरु गोबिंद सिंह साहिब जी महाराज। हाँ जी तस्कर बैठे हो सो गह लियो चोर भी उत्थे बैठा सी उन्होंने चोर भी फड़ लिया दृढ़ दृढ़ मुश्कें दे तर्जन कियो मुश्कां नूं कस के फड़िया फिर बड़ा डांटिया बड़ी ताड़ना कीती श्री कलगीधर अंतर जामी महिमा तैना लखी ना स्वामी सिख चोर नूं कहिंदे तैनूं नहीं पता साडे कलगीधर दी सारी गल जानदे है अंतर जामी है तू उहनां दी महिमा नहीं जानी अज तक। हाँ तिन ते राख है कहां दुराए उस भाई तू कलगीधर तों कुछ लुका नहीं सकदा इसे तरह अपना सतगुरु तो भी कुछ लुका नहीं सकते सत्संग जी कला वो चोर बारे थोड़ी जानते हैं भी ठीक है भी चोर बारे पता लग गया साडे बारे नहीं लगना पर सच्चे पातशाह पढ़ते कजते हैं जे प्रसाद तेरा ओला रहत ओला बनया रहिंदा जी। हाँ जी
तिन ते राखै कहां दुराए जे मन की गत देत बनाए। कह लगे वो तां मन दी गति नूं दस देंदे, जे मन की गत देत बताए वो तां सारी गल दस देंदे। तेनों नहीं सी पता तू गुरु की संगत विच आके चोरी कर रहा। वेखो संगत विच आके चोरी करनी बड़ा माड़ा कर्म हैगा, बंदे नूं पता नहीं लगता, फिर समय ना पता लगता जी। आखो श्री वाहेगुरु। भावें माया दी है ते भावें जोड़ियां दी है जी, कई जोड़े चुक के लै जांदे जी, कई जान के अपना माड़ा छड्ड जांदे है, किसे दा वधिया जोड़ा पा के चले जांदे जी। वधिया जोड़ा किसे दा पा के चले जांदे, बड़ी वड्डी गलती, बड़ा वड्डा पाप हैगा। हुणे महाराज दसणगे सजा दी। संगत विच आके चोरी करनी जी। हाँ जी, लेकर धन अर तस्कर तबै गमन, ओ माया नू लैके ते चोर नू लैके, गमने नर हिरत भे सबै, सब लोग वेख रहे है ते सतगुरु जी कोल लैके आ रहे हन। मारत पन ही सबन दिखावै, जुतियां भी मार दे चोर नू जी ते सारिआं दे सामने लैके आ रहे हन। गुर प्रताप को बिदत बतावै, नाले सतगुरु जी दा प्रताप दस दे भी वेख लो, महाराज सच्चे पातशाह नू पहला ही पता सी भी इहने किथे माया रखी सारी। गरी बाजारन मैं गमनंते, गलियां विच्चों बाजारां विच्चों नाल लैके आ रहे हन। गन बालक पे संग दिखंते, ओ पिछे पिछे बच्चे भी बड़े तुर पे जी। आखो वाहेगुरु वाहेगुरु। ओ एक हजूम जा बन गया जी, दस कु छपाई है, कुछ सिख है, मगर मगर बच्चे है, ते विच घर चोर नूं फड़ के लैके आ रहे जी। नर नारी हेरत बिस्माए, धर्यो दरब गुर दियो बताए, लोग इस गल नू वेख के खुश भी ने, हैरान भी ने भी महाराज ने वेख लो सारी गल दस दिती जी, महाराज तो कुछ भी नहीं गुजा हैगा जी। हाँ, गुर समीप ले पहुंचे जाई, सभा देख सगरी बिस्माई, सतगुरु जी दे कोल लैके आए, संगत वेख के भी हैरान होई, ਉਹ ਬਾਣੀਆਂ ਵੀ ਉੱਥੇ ਬੈਠਾ ਸੀਗਾ ਜੀ। ਹਾਂਜੀ, ਅਤਿਸ਼ੈ ਸ਼ਕਤਵੰਤ ਗੁਰ ਜਾਣੇ, ਸਭ ਨੂੰ ਪਤਾ ਲੱਗ ਗਿਆ ਵੀ ਗੁਰੂ ਜੀ ਵਿੱਚ ਬੜੀ ਵੱਡੀ ਬਰਕਤ ਹੈ, ਮਹਾਰਾਜ ਸ਼ਕਤੀਆਂ ਦੇ ਮਾਲਕ ਨੇ। ਆਖੋ ਵਾਹਿਗੁਰੂ। ਮਹਾਰਾਜ ਸ਼ਕਤੀਆਂ ਦੇ ਮਾਲਕ ਨੇ, ਮਹਾਰਾਜ ਵਿੱਚ ਬੜੀ ਸ਼ਕਤੀ ਹੈ, ਬੜੀ ਤਾਕਤ ਹੈ ਸੱਚੇ ਪਾਤਸ਼ਾਹ ਵਿੱਚ। ਬੈਠੇ ਬੇਦੀ ਆਦਿ ਜੇ ਸਿਆਣੇ, ਸਭ ਬੇਦੀ ਤੇਹਣ ਭੱਲੇ ਸਿਆਣੇ ਸਿੱਖ ਸਾਰੇ ਬੈਠੇ ਸਨ। ਬ੍ਰਿੰਦ ਮਸੰਦ ਸੰਗਤਾਂ ਸਾਰੇ, ਮਾਨਵ ਅਪਰ ਅਨੇਕ ਨਿਹਾਰੇ, ਸੰਗਤਾਂ ਹੋਰ ਮਨੁੱਖ ਸਾਰੇ ਵੇਖ ਰਹੇ ਸੀ ਵੀ ਮਹਾਰਾਜ ਚੋਰ ਨਾਲ ਹੁਣ ਕੀ ਕਰਨਗੇ। ਹੁਣ ਚੋਰ ਨੂੰ ਗੁਰੂ ਸਾਹਿਬ ਕੀ ਸਜ਼ਾ ਦੇਣਗੇ। ਤਬ ਕਲਗੀ ਧਰ ਬਾਖ ਸੁਣਾਇਓ, ਆਖੋ ਸਾਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਉਸ ਸਮੇਂ ਗਰੀਬ ਨਵਾਜ ਮਹਾਰਾਜ ਜੀ ਨੇ, ਕਲਗੀ ਧਰ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਮੂੜ ਮਹਾ ਅਪਰਾਧ ਕਮਾਇਓ। ਮਹਾਰਾਜ ਨੇ ਤੇ ਪਹਿਲਾਂ ਉਹਨੂੰ ਮੂੜ ਕਿਹਾ ਜੀ, ਮੂਰਖ ਕਿਹਾ, ਮੂੜ ਮਹਾਂ ਅਪਰਾਧ ਕਮਾਇਓ, ਮੂਰਖਾ ਬੜਾ ਵੱਡਾ ਅਪਰਾਧ ਕੀਤਾ ਈ। ਵੇਖੋ ਸੰਗਤ ਕਰਨ ਜਦੋਂ ਕੋਈ ਆਉਂਦਾ ਨਾ, ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦਾ, ਬਾਣੀ ਪੜ੍ਹਨ ਵਾਸਤੇ ਆਉਂਦਾ, ਕਥਾ ਸੁਣਨ ਵਾਸਤੇ ਆਉਂਦਾ, ਉਹਨਾਂ ਦੇ ਕਿਸੇ ਪ੍ਰਕਾਰ ਦੀ ਵੀ ਚੋਰੀ ਹੋਵੇ ਜੀ, ਇੱਥੇ ਕੋਈ ਫੋਨ ਲੈ ਜੇ, ਕੋਈ ਜੋੜੇ ਲੈ ਜੇ, ਇਹ ਮਹਾਂ ਅਪਰਾਧ ਹੈ। ਕਿਉਂਕਿ ਉਹ ਭੋਲੇ ਭਾ ਆਏ ਹੈ, ਰੱਬ ਦੇ ਘਰ ਆਏ ਹੈ, ਤੁਸੀਂ ਰੱਬ ਦੇ ਘਰ ਆਏ ਬੰਦਿਆਂ ਨਾਲ ਇਸ ਤਰ੍ਹਾਂ ਕਰ ਰਹੇ ਹੋ,
ਇਹ ਬੜੀ ਵੱਡੀ ਗਲਤੀ ਹੈ। ਪਰ ਬੰਦੇ ਡਰਦੇ ਨਹੀਂ ਜੀ। ਬੜਾ ਵੱਡਾ ਤੀਰਥ ਅਸਥਾਨ, ਬੜਾ ਵੱਡਾ ਤੀਰਥ ਅਸਥਾਨ ਜੀ। ਬੰਦਾ ਅੰਦਰ ਮੱਥਾ ਟੇਕਣ ਚੱਲਾ, ਪਰਸ ਜੇਬ 'ਚ ਸੀ, ਜਦੋਂ ਮੱਥਾ ਟੇਕ ਕੇ ਬਾਹਰ ਆਇਆ ਤਾਂ ਪਰਸ ਹੈ ਹੀ ਨਹੀਂ ਹੈਗਾ ਜੀ। ਉੱਥੇ ਵੀ ਚੋਰ ਬੈਠੇ। ਅਤੇ ਆ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਬਾਹਰ ਗੇਟ ਦੇ ਵਿੱਚ ਕਿੱਡਾ ਵੱਡਾ ਤਖਤਾ ਲੱਗਾ ਜੀ, ਜਿੱਥੇ ਚੋਰਾਂ ਦੀਆਂ ਫੋਟੋਆਂ ਲਾਈਆਂ ਜੀ। ਉਹਨਾਂ ਨੇ ਫੜ ਕੇ ਲਿਖਾਇਆ ਵੀ ਮੈਂ ਚੋਰ ਹਾਂ ਜੀ। ਆ ਜਾਂਦੇ ਕਾਬੂ ਜੀ। ਹੁਣ ਤਾਂ ਬਹੁਤ ਕਾਮਯਾਬ ਬਿਜ਼ਨਸ ਬਣਿਆ ਹੋਇਆ ਜੀ, ਬੜਾ ਕਾਮਯਾਬ ਜੀ। ਚੋਰ ਕੁੱਤੀ ਰਲ ਗਏ ਜੀ, ਆਖੋ ਵਾਹਿਗੁਰੂ। ਕੋਈ ਵਿਰਲਾ ਵਿਰਲਾ ਹੋਏਗਾ, ਨਹੀਂ ਤਾਂ ਬੜਾ ਵੱਡਾ ਬਿਜ਼ਨਸ 'ਚ ਸਾਧ ਸੰਗਤ ਜੀ, ਬੜਾ ਵੱਡਾ ਬਿਜ਼ਨਸ 'ਚ। ਹਾਂਜੀ, ਫਾਂਸੀ ਦੇਣ ਸਜ਼ਾਏ ਇਸੀ ਕੀ, ਆਖੋ ਸ੍ਰੀ ਵਾਹਿਗੁਰੂ। ਵਾਹਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਕਹਿ ਰਹੇ ਵੀ ਤੈਨੂੰ ਫਾਹੇ ਲਾਉਣਾ ਚਾਹੀਦਾ ਹੈ। ਜਿਹੜਾ ਕੰਮ ਤੂੰ ਕੀਤਾ ਨਾ, ਸੰਗਤ ਦੀ ਮਾਇਆ ਕੱਢੀ ਹੈ, ਇਹਦੀ ਇੱਕੋ ਹੀ ਸੁਝਾਅ ਹੈ ਵੀ ਫਾਂਸੀ ਲੱਗਣੀ ਚਾਹੀਦੀ ਤੈਨੂੰ, ਫਾਂਸੀ ਦੀ। ਹੈ ਉਤਸਵ ਸ਼ਾਦੀ ਬਿਦਨੀ ਕੀ, ਪਰ ਹੁਣ ਉਤਸਵ ਦਾ ਸਮਾਂ, ਵਿਆਹ ਦਾ ਸਮਾਂ, ਬੜਾ ਵਧੀਆ ਮਾਹੌਲ ਬਣਿਆ, ਗੁਰੂ ਘਰ ਵਿੱਚ ਜੋੜ ਮੇਲਾ ਹੋ ਰਿਹਾ। ਜਾਂ ਤੇ ਇਸ ਕੋ ਕਰੋ ਖਲਾਸੀ, ਇਸ ਕਰਕੇ ਭਾਵੇਂ ਚੋਰੀ ਹੈ, ਮਿਲਣੀ ਤੇ ਫਾਂਸੀ ਚਾਹੀਦੀ ਹੈ, ਪਰ ਇਹਨੂੰ ਛੱਡ ਦਿਓ ਕਹਿਣ ਲੱਗੇ। ਆਖੋ ਵਾਹਿਗੁਰੂ। ਮਹਾਰਾਜ ਕਹਿੰਦੇ ਹੁਣ ਇਹਨੂੰ ਛੱਡ ਦਿਓ। ਬਾਹਰ ਕਰੈ ਕੋ ਦੇਹੈ ਫਾਂਸੀ, ਪਰ ਜੇ ਕੋਈ ਦੁਬਾਰਾ ਕਰੇ ਨਾ, ਇਹ ਵੀ ਦੁਬਾਰਾ ਕਰੇ ਤੇ ਸੰਗਤ ਦੀ ਮਾਇਆ ਚੁੱਕਣ ਵਾਲੇ ਨੂੰ ਫਾਂਸੀ ਦੇ ਦਿਓ। ਮਹਾਰਾਜ ਕਹਿਣ ਲੱਗੇ ਤਤਕਾਲ ਹੀ ਮਾਰ ਦਿਓ ਜੀ। ਇਹ ਹੁਣ ਸਤਿਗੁਰੂ ਜੀ ਦਾ ਬਚਨ 'ਚ ਤੇ ਬੰਦਾ ਕਿੰਨਾ ਵੱਡਾ ਅਪਰਾਧ ਕਰਦਾ ਜੀ, ਕਿੰਨਾ ਵੱਡਾ ਅਪਰਾਧ ਕਰਦਾ ਜੀ। ਚਲੋ ਤੁਸੀਂ ਤੇ ਸੰਗਤ ਕਰਨ ਆਉਂਦੇ ਹੋ, ਗੁਰੂ ਕੇ ਪਿਆਰੇ ਹੋ, ਪਰ ਬੜਾ ਦੁੱਖ ਹੁੰਦਾ ਜਦੋਂ ਪਤਾ ਲੱਗਦਾ ਵੀ ਕਹਿੰਦੇ ਜੀ ਸਾਡਾ ਜੋੜਾ ਹੀ ਕੋਈ ਚੁੱਕ ਕੇ ਲੈ ਗਿਆ। ਤੇ ਗੁਰੂ ਸਾਹਿਬ ਨੇ ਆਪਣੇ ਤਰੀਕੇ ਅਨੁਸਾਰ ਸਜ਼ਾ ਦੇ ਦੇਣੀ ਹੈ ਬੰਦੇ ਨੂੰ। ਹਾਂਜੀ, ਗਿਣ ਕਰ ਸੌਂਪੋ ਬਨਕ ਸੋ ਥਾਤੀ, ਮਹਾਰਾਜ ਕਹਿਣ ਲੱਗੇ 700 ਮੋਹਰਾਂ ਗਿਣ ਕੇ ਬਾਣੀ ਨੂੰ ਸੌਂਪ ਦਿਓ ਥੈਲੀ। ਲੇ ਨਿਜ ਧਨ ਹੋਏ ਸੀਤਲ ਛਾਤੀ, ਉਹਨੂੰ 700 ਮੋਹਰਾਂ ਮਿਲ ਗਈਆਂ ਜੀ, ਉਹ ਸੁੱਖ ਹੋਇਆ ਜੀ ਉਹਨੂੰ, ਉਹਦਾ ਮਨ ਠੰਡਾ ਹੋ ਗਿਆ। ਹਾਂਜੀ, ਹੁਕਮ ਗੁਰੂ ਕੋ ਪਾਏ ਸਿਪਾਹੀ, ਧਨ ਗਿਣ ਦੀਨੋ ਤੇ ਸਿਪਾਹੀ, ਤਸਕਰ ਛੋਰਿਓ ਨਗਰ ਨਿਕਾਰਿਓ, ਬਾਹਰ ਨਾ ਅਸ ਕੋ ਕਰਮ ਕਿਨ ਧਾਰਿਓ। ਬਾਅਦ ਵਿੱਚ ਉਸ ਚੋਰ ਨੂੰ ਗੁਰਸਿੱਖਾਂ ਨੇ ਕਿਹਾ ਵੀ ਹੁਣ ਤੂੰ ਅਨੰਦਪੁਰ ਸਾਹਿਬ ਛੱਡ ਹੀ ਦੇ। ਕਹਿਣ ਲੱਗੇ ਉਹਨੂੰ ਅਨੰਦਪੁਰ ਸਾਹਿਬ ਚੋਂ ਕੱਢ ਦਿੱਤਾ ਗਿਆ ਜੀ, ਵੀ ਤੂੰ ਅਨੰਦਪੁਰ ਸਾਹਿਬ ਵਿੱਚ ਰਹਿਣ ਦੇ ਯੋਗ ਨਹੀਂ ਹੈਗਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਕੀ ਸੰਗਤ ਦੀ ਸੇਵਾ ਵਾਲਿਆਂ ਨੂੰ ਫਲ ਲੱਗਦਾ ਜੀ। ਜਿਹੜੇ ਸੰਗਤ ਦੀ ਸੇਵਾ ਕਰਦੇ ਨਾ, ਉਹਨਾਂ ਨੂੰ ਬੜੇ ਫਲ ਮਿਲਦੇ ਜੀ, ਬੜੀਆਂ ਮਿਹਰਾਂ ਹੁੰਦੀਆਂ ਉਹਨਾਂ ਦੇ ਉੱਤੇ ਜੀ। ਅਤੇ ਜਿਹੜੇ ਗੜਬੜ ਕਰਦੇ ਹੈ, ਪਿੱਛੋਂ ਟੱਬਰ ਬੋਲਦੇ ਟੱਬਰ ਜੀ, ਉਹਨਾਂ ਦੇ ਘਰਾਂ ਵਿੱਚ ਕਾਂ ਬੋਲਦੇ ਕਾਂ ਵੇਖਿਆ, ਜਿਹੜੇ ਸੰਗਤ ਵਿੱਚ ਆ ਕੇ ਗੜਬੜ ਕਰਦੇ ਆ, ਬੜਾ ਦੁੱਖ ਪਾਉਂਦੇ ਆ ਸਾਧ ਸੰਗਤ ਜੀ। ਵੇਖੋ ਇਹ ਸੰਗਤ ਜਿਹੜੀ ਹੈ ਰੱਬ ਦਾ ਘਰ ਹੈ, ਗੁਰ ਅਸਥਾਨ ਪਰਮੇਸ਼ਰ ਦਾ ਘਰ ਹੈ। ਇੱਥੇ ਆ ਕੇ ਕੋਈ ਹਨੇਰਾ ਕਰੇਗਾ ਨਾ,
ਤੇ ਉਹਦੇ ਆਪਣੇ ਘਰ ਹਨੇਰਾ ਹੋ ਜਾਂਦਾ ਜੀ। ਅਤੇ ਜੇ ਕੋਈ ਇੱਥੇ ਆ ਕੇ ਚਾਨਣ ਕਰੇ ਨਾ ਤੇ ਉਹਨਾਂ ਦੇ ਆਪਣੇ ਘਰਾਂ ਵਿੱਚ ਚਾਨਣ ਹੋ ਜਾਂਦੇ ਜੀ। ਇੱਥੇ ਉਹ ਬੰਦੇ ਆਉਣ ਜਿਨ੍ਹਾਂ ਦੇ ਘਰ ਨਹੀਂ ਹੈਗੇ, ਉਹ ਆ ਕੇ ਸੇਵਾ ਕਰਨ, ਸਤਿਗੁਰੂ ਕਿਰਪਾ ਕਰਦੇ ਉਹਨਾਂ ਦੇ ਘਰ ਬਣ ਜਾਂਦੇ ਜੀ। ਇੱਥੋਂ ਤੱਕ ਰੋਲਦੇ ਹੋਏ ਬੰਦੇ ਜਦੋਂ ਸਤਿਗੁਰੂ ਦੀ ਸੰਗਤ ਦੀ ਸੇਵਾ ਕਰਦੇ ਹੈ, ਸਤਿਗੁਰੂ ਉਹਨਾਂ ਨੂੰ ਪਾਤਸ਼ਾਹੀਆਂ ਦੇ ਦਿੰਦੇ ਹੈ। ਇਹ ਗੁਰੂ ਕੀ ਸੰਗਤ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, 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 ਇੱਥੇ ਹਰੀ ਪ੍ਰਭੂ ਆਪ ਵਸਦਾ। ਸੇਵਾ ਕਰਨ ਵਾਲਿਆਂ ਨੂੰ ਭਾਗ ਲੱਗਦੇ ਹੈ, ਗੜਬੜ ਕਰਨ ਵਾਲੇ ਉੱਜੜ ਜਾਂਦੇ ਹੈ, ਉੱਜੜ ਜਾਂਦੇ ਹੈ। ਸੋ ਸੱਚੇ ਪਾਤਸ਼ਾਹ ਗਰੀਬ ਨਵਾਜ ਕਿਰਪਾ ਕਰਨ, ਆਪਾਂ ਸਾਰਿਆਂ ਨੇ ਗੁਰੂ ਕੀ ਸੰਗਤ ਦੀ ਸੇਵਾ ਕਰਨੀ ਹੈ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਦੋ ਮਿੰਟ ਵਾਸਤੇ ਗੁਰਮੰਤਰ ਦਾ ਜਾਪ ਕਰਕੇ ਫਿਰ ਖਿਮਾ ਬਖਸ਼ਿਓ ਜੀ। ਪਿਆਰ ਨਾਲ ਗੱਜ ਕੇ ਕਹੋ ਜੀ, ਸਤਨਾਮ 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 ਜੀ, ਵਾਹਿਗੁਰੂ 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 ਜੀ, ਗਰੀਬ ਨਵਾਜ ਕਿਰਪਾ ਕਰਨ, ਮਿਹਰ ਕਰਨ, ਭੁੱਲਾਂ ਦੀ ਮਾਫ਼ੀ ਬਖਸ਼ਿਸ਼ ਕਰਨੀ। ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।